ओम शांति। अज 29/6/2023 की बाणी है। बाबा आखदे ने मिठे बच्चे ईश्वरीय बचपन नू पुल ऊंच तो ऊंचा बरसा गवा नहीं देना। फुल पास होवांगे ता सूरज वंशी घराने विच राज मिलेगा। अज बाबा ने अपने बच्चों नू प्रश्न पूछा, सतयुग अते त्रेता विच किसी भी आत्मा नू अपने कर्म नहीं कुटने पैंदे, क्यों? अज बाबा दा उत्तर है, क्योंकि सतयुग अते त्रेता विच जो भी आत्मावां आउंदियां है वह संगम दी ही परलब्ध भोगदियां है। उन्होंने संगम ते बाप द्वारा इमें दे कर्म सिखे है तो 21 जन्म तक उन्होंने कोई कर्म कुटना ना पे। हुण बाप अजिहे कर्म सिखाउंदे है जिस नाल आत्मा कर्मातीत बन जाती है, फिर किसी भी कर्म दा फल दुख नहीं भोगना पैंदा। गीत है अज दा, बचपन दे दिन भुला ना देना, अज हस्ते कल रुला ना देना। ओम शांति। बच्चियां ने मिठे मिठे गीत सुनिया, बेहद दा बाप बच्चियां दे प्रति समझा रहे है। परम पिता परमात्मा उसनों ही कहा जाता है जो श्री श्री जानी श्रेष्ठ ते श्रेष्ठ है। कहिंदे भी है शिव भगवानु वाच, मतलब रुद्र भगवानु वाच। रुद्र परम पिता परमात्मा नूं ही कहा जाता है। तो परम पिता परमात्मा इस शरीर द्वारा अपने बच्चों नूं समझा रहे हैं। इमें होर कोई मनुख साधो संत आदि नहीं कहांगे कि तुसी आत्मा हो। तुहाडा परम पिता इस मुख कमल नाल बोल रहा है। कहिंदे है गौ मुख, हुण बाणी दी तां कोई गल नहीं, बाप है ज्ञान दा सागर। श्री श्री 108 रुद्र माला जां शिव माला है ना, तां पहले पहले ये पक्का निश्चय करो कि बाबा सानू आत्मावां नूं पढ़ा रहे है। आत्मा ही संस्कार लै जांदी है, आत्मा ही पढ़ती है। ऑर्गन्स द्वारा आत्मा खुद कहती है, मैं एक शरीर छड़ दूसरा लैंदी हाँ। बख बख नाम रूप देश काल सतयुग विच पुनर्जन्म लेंदे हाँ, ता नाम रूप बदल जाता है। ये आत्मा बोलती है, सतयुग विच हाँ ता पुनर्जन्म भी सतयुग विच हुंदे है। मतलब बाप समझाते है, तुसी स्वर्ग विच है ता पुनर्जन्म उत्थे लेंदे हो, फिर नाम रूप बदल जाता है। बाबा निराकार शिव बाबा इस रथ विच आके समझा रहे है, बच्चे हुण तुसी साडे बच्चे बने हो, तुहानू बहुत खुशी चढ़ी हुई है। असी बेहद दे बाप कोलों वरसा लै रहे हाँ। इस ब्रह्मा द्वारा आत्मा कहती है, मैं इस शरीर द्वारा वृष्टरी मतलब डॉक्टरी का पाठ बजाती हाँ। असी आत्मा आश शरीरी सी, फिर गर्भ विच आके शरीर धारण किया है। बाप कहते हैं, मैं ता गर्भ विच नहीं आंदा हाँ। असी इमें नहीं कहांगे कि परम पिता परमात्मा एक शरीर छड़ दूसरा लेंदे है, नहीं तुसी लेंदे हो, ये दादा लेंदा है। इस आत्मा ने 84 जन्म पूरे ले है। ये आत्मा अपने जन्मां नूं नहीं जानती सी, हुण 84 जन्मां नूं जानिया है। आत्मा ही कहती है, मैं सूर्यवंशी घराने विच जन्म लिया, फिर पुनर्जन्म लेंदे आए, फिर चंद्रवंशी घराने विच जन्म लिया, फिर पुनर्जन्म लेंदे लेंदे सतयुग त्रेता द्वापर कलयुग विच आए। आत्मा कहती है, मैं द्वापर विच असी बाबा नूं बहुत याद किया, परम पिता परमात्मा दे लिंग रूप की पूजा भी की। मैं आत्मा सतयुग विच मालिक सी, उत्थे किसे दी पूजा नहीं करती सी, स्वर्ग विच भगती हुंदी नहीं, आधा कल्प भगती कीती। हुण फिर तो बाद बाप दे सम्मुख आए हाँ। हुण तुसी सब निराकार बाप दे सम्मुख आए हो साकार द्वारा। बाप कहते हैं, ये ईश्वरीय जन्म भुल नहीं जाना। कहते हैं, बाबा ये तो बड़ा मुश्किल है। अरे मुश्किल की गल की है, तुसी आत्मावां दा बाप है, मैं हाँ, मैं आया हाँ तुहानू पातित तो पावन बनाउण। तुसी स्वर्ग दी बादशाही करन लई पढ़दे हो, ज्ञान दे संस्कार मुझ परम पिता परमात्मा विच है, इसलिए मैनू ज्ञान सागर मनुख सृष्टि दा बीज रूप कहिंदे है।
खुद कहते हैं बरूबर मैं रचयिता हाँ, मैं परम धाम विच रहिंदा हाँ, मैं इत्थे एक ही वार आउंदा हाँ, जदों कि मैनू आना पढ़ाना हुंदा है, पातित सृष्टि नू आके पावन बनाउंदा हाँ। जरूर पातित ही याद करनगे, सतयुग विच पावन ता याद नहीं करनगे, इमें ता कोई नहीं कहणगे कि आके सानू आत्मावां नू पातित बनाओ, नहीं, पातित माया ने बनाया है ता कहंदे है पावन बनाओ, पर उनां नू ए पता नहीं कि मैं कदों आउंदा हाँ, मैं आउंदा ही हाँ संगम ते, होर किसे समय ते नहीं आउंदा हाँ, हुण आया हाँ। तुसी मिठे बच्चिया ने मेरी गोद लई है, जांदे हो बाबा फिर तो प्राचीन राजयुग सिखाउंदे है, जिस नाल भारत पावन बनदा है। यह है निराकार ईश्वर दी पाठशाला, निराकार बाबा कहंदे है मैं इस तन विच आउंदा हाँ, यह ब्रह्मा थोड़ी वड्डी मम्मा है, यह मम्मा सरस्वती जगदम्बा है, ब्रह्मा दी बेटी बड़ी मम्मा पालना ता नहीं कर सकती, इसलिए जगदम्बा मुकरर रखी है, इस दे ब्रह्मा दे शरीर नू जगदम्बा नहीं कहांगे, ए मात पिता है, ए ब्रह्मा माता भी है, बरसा माता कोलो नहीं मिल सकदा, बरसा फिर भी बाप कोलो मिलेगा, इस ब्रह्मा माता दे मुख तुसी मुख वंशावली हो, बाप कहंदे हैं बच्चे मेरा बन के तुसी स्वर्ग दी बादशाही लैण लई पुरशार्थ करदे करदे फिर किधरे माया दी युद्ध विच हार नहीं जाना, भज नहीं जाना, ये ईश्वरीय बचपन नूं भुलना नहीं, जेकर भुलिया तां रोना पवेगा, तां बीके सरस्वती जिसनूं जगदम्बा कहंदे है वह पालना करन दे निमित बनी हुई है, ਇਹ ਬ੍ਰਹਮਾ ਪਾਲਣਾ ਕਿਵੇਂ ਕਰ ਸਕੇ, ਕਲਸ਼ ਪਹਿਲੇ ਪਹਿਲੇ ਇਹਨਾਂ ਨੂੰ ਮਿਲਦਾ ਹੈ, ਪਹਿਲੇ ਇਹਨਾਂ ਦੇ ਕੰਨ ਸੁਣਦੇ ਹੈ, ਫਿਰ ਜਗਦੰਬਾ ਹੈ ਸੰਭਾਲਣ ਦੇ ਲਈ। ਹੁਣ ਬਾਪ ਕਹਿੰਦੇ ਹੈ ਮੈਂ ਸੰਗਮ ਯੁੱਗ 'ਤੇ ਆਇਆ ਹਾਂ ਤੁਹਾਨੂੰ ਵਾਪਿਸ ਲੈ ਜਾਣ, ਜਿਵੇਂ ਧਰਮਾਊ ਮਹੀਨਾ ਜਿਸਨੂੰ ਪੁਰਸ਼ੋਤਮ ਮਹੀਨਾ ਕਹਿੰਦੇ ਹੈ ਨਾ, ਉਵੇਂ ਇਹ ਵੀ ਪੁਰਸ਼ੋਤਮ ਯੁੱਗ ਹੈ ਜਿੱਥੇ ਉੱਤਮ ਤੋਂ ਉੱਤਮ ਪੁਰਸ਼ ਬਣਨਾ ਹੁੰਦਾ ਹੈ। ਪੁਰਸ਼ੋਤਮ ਮਾਨਾ ਉੱਤਮ ਤੋਂ ਉੱਤਮ ਪੁਰਸ਼ ਕੌਣ ਹੈ? ਇਹ ਸ਼੍ਰੀ ਲਕਸ਼ਮੀ ਨਾਰਾਇਣ, ਇਹ ਨਰ ਨਾਰੀ ਊਂਚ ਤੋਂ ਊਂਚ ਕਿਵੇਂ ਅਤੇ ਕਿਸ ਦੁਆਰਾ ਬਣੇ? ਬਾਪ ਕਹਿੰਦੇ ਹੈ ਮੇਰੇ ਦੁਆਰਾ, ਮੇਰਾ ਨਾਮ ਹੀ ਹੈ ਸ਼੍ਰੀ ਸ਼੍ਰੀ ਸ੍ਰੇਸ਼ਟ ਅਤੇ ਸ੍ਰੇਸ਼ਟ, ਇਵੇਂ ਸ਼੍ਰੀ ਨਾਰਾਇਣ ਜਿਵੇਂ ਦੇ ਮਨੁੱਖ ਮੈਂ ਬਣਾਉਂਦਾ ਹਾਂ, ਪਾਤਿਤਾਂ ਨੂੰ ਪਾਵਨ ਬਣਾਉਂਦਾ ਹਾਂ, ਜਿਸ ਨਾਲ ਫਿਰ ਇਵੇਂ ਲਕਸ਼ਮੀ ਨਾਰਾਇਣ ਪੁਰਸ਼ੋਤਮ ਅਤੇ ਪੁਰਸ਼ੋਤਮਣੀ ਬਣਦੇ ਹੈ। ਬਾਪ ਕਹਿੰਦੇ ਹੈ ਬੱਚੇ ਦੇਹ ਸਹਿਤ ਦੇਹ ਦੇ ਜੋ ਵੀ ਸੰਬੰਧ ਹੈ ਸਭ ਨੂੰ ਭੁੱਲਦੇ ਜਾਓ, ਮੇਰੇ ਇੱਕ ਦੇ ਨਾਲ ਯੋਗ ਲਗਾਓ। ਤੁਸੀਂ ਕਹਿੰਦੇ ਹੋ ਅਸੀਂ ਬਾਪ ਦੇ ਬੱਚੇ ਬਣੇ ਹਾਂ, ਬਾਪ ਦੇ ਸਥਾਪਨਾ ਕੀਤੇ ਹੋਏ ਸਵਰਗ ਦੇ ਅਸੀਂ ਮਾਲਕ ਬਣਾਂਗੇ। ਬਾਪ ਕਹਿੰਦੇ ਹੈ ਮਮੇ ਕਮ ਯਾਦ ਕਰੋ, ਇਹ ਹੈ ਆਤਮਾ ਦੀ ਮਤਲਬ ਬੁੱਧੀ ਦੀ ਯਾਤਰਾ, ਧਾਰਨਾ ਸਭ ਆਤਮਾ ਨੂੰ ਕਰਨੀ ਹੈ, ਸਰੀਰ 'ਤੇ ਜੜ ਹੈ, ਆਤਮਾ ਦੀ ਪ੍ਰਵੇਸ਼ਤਾ ਨਾਲ ਹੀ ਇਹ ਚੈਤਨਿਆ ਬਣਦਾ ਹੈ। ਤਾਂ ਬਾਪ ਸਮਝਾਉਂਦੇ ਹੈ ਲਾਡਲੇ ਬੱਚੇ ਇਹ ਯਾਦ ਦੀ ਮੰਜ਼ਿਲ ਬਹੁਤ ਲੰਬੀ ਹੈ, ਤੀਰਥਾਂ 'ਤੇ ਤਾਂ ਮਨੁੱਖ ਚੱਕਰ ਲਗਾ ਕੇ ਮੁੜ ਆਉਂਦੇ ਹੈ, ਤੀਰਥਾਂ 'ਤੇ ਤਾਂ ਕਦੇ ਵਿਕਾਰ ਵਿੱਚ ਨਹੀਂ ਜਾਂਦੇ ਹੈ, ਕ੍ਰੋਧ ਲੋਭ ਆਦਿ ਹੋ ਜਾਏ ਪਰ ਪਵਿੱਤਰ ਜ਼ਰੂਰ ਰਹਿਣਗੇ, ਫਿਰ ਘਰ ਵਿੱਚ ਮੁੜ ਆਉਂਦੇ ਹੈ ਤਾਂ ਆਪ ਪਵਿੱਤਰ ਬਣ ਜਾਂਦੇ ਹੈ। ਇਸ ਸਮੇਂ ਸਭ ਦੀ ਆਤਮਾ ਵੀ ਝੂਠੀ ਅਤੇ ਸਰੀਰ ਵੀ ਝੂਠੇ ਹੈ, ਲਕਸ਼ਮੀ ਨਾਰਾਇਣ ਦੀ ਰਾਜਧਾਨੀ ਤੋਂ ਲੈ ਕੇ ਜੋ ਵੀ ਆਤਮਾਵਾਂ ਆਉਂਦੀਆਂ ਗਈਆਂ ਹੈ ਇਸ ਸਮੇਂ ਸਭ ਪਾਤਿਤ ਹੈ। ਸਤਯੁਗ ਵਿੱਚ ਬੇਹਦ ਦਾ ਸੁੱਖ ਸ਼ਾਂਤੀ ਪਵਿੱਤਰਤਾ ਰਹਿੰਦੀ ਹੈ, ਕਲਯੁਗ ਵਿੱਚ ਤਿੰਨੋਂ ਨਹੀਂ ਹੈ, ਘਰ ਘਰ ਵਿੱਚ ਦੁੱਖ ਅਸ਼ਾਂਤੀ ਹੈ, ਕੋਈ ਕੋਈ ਘਰ ਵਿੱਚ ਤਾਂ ਇੰਨੀ ਅਸ਼ਾਂਤੀ ਹੁੰਦੀ ਹੈ ਜਿਵੇਂ ਨਰਕ, ਆਪਸ ਵਿੱਚ ਬਹੁਤ ਲੜਦੇ ਝਗੜਦੇ ਰਹਿੰਦੇ ਹੈ। ਤਾਂ ਬਾਪ ਕਹਿੰਦੇ ਹੈ ਇਹ ਬਚਪਨ ਭੁੱਲਣਾ ਨਹੀਂ, ਜੇਕਰ ਭੁੱਲੇ ਤਾਂ ਊਂਚ ਤੋਂ ਊਂਚ ਵਰਸਾ ਗਵਾ ਦੇਣਗੇ, ਭੁਲਾ ਦਿੱਤਾ ਫਾਰ ਗਤੀ ਦੇ ਦਿੱਤੀ ਅਦਮ ਗਤੀ ਨੂੰ ਪਾਉਣਗੇ, ਜੇਕਰ ਸ਼੍ਰੀਮਤ ਤੇ ਚੱਲਣਗੇ ਤਾਂ ਸ੍ਰੇਸ਼ਟ ਸ਼੍ਰੀ ਲਕਸ਼ਮੀ ਨਾਰਾਇਣ ਬਣਨਗੇ। ਫਿਰ ਤ੍ਰੇਤਾ ਵਿੱਚ 2 ਕਲਾ ਘੱਟ ਹੋ ਗਈ, ਇਸ ਲਈ ਉਹਨਾਂ ਛਤਰੀਆਪਨ ਦੀ ਨਿਸ਼ਾਨੀ ਦੇ ਦਿੱਤੀ ਹੈ। ਇਵੇਂ ਨਹੀਂ ਉੱਥੇ ਕੋਈ ਰਾਮ ਰਾਵਣ ਦੀ ਲੜਾਈ ਲੱਗੀ ਜੋ ਮਾਇਆ 'ਤੇ ਜਿੱਤ ਪਹਿਨਾਉਂਦੇ ਹੈ, ਉਹ ਦੇਵਤਾ ਵਰਣ ਵਿੱਚ ਜਾਂਦੇ ਹੈ, ਪੂਰੇ ਮਾਰਕਸ ਹੈ,
ਸੋ ਸੂਰਿਆਵੰਸ਼ੀ ਨੰਬਰ ਜੋ ਗੱਦੀ 'ਤੇ ਬੈਠਣਗੇ ਥੋੜ੍ਹੇ ਘੱਟ ਮਾਰਕਸ ਹੋਣਗੇ ਤਾਂ ਸੈਕਿੰਡ ਨੰਬਰ 33% ਮਾਰਕਸ ਦੇ ਥੱਲੇ ਆ ਜਾਂਦੇ ਹੈ ਤਾਂ ਰਾਜ ਪਿੱਛੋਂ ਮਿਲਦਾ ਹੈ। ਸੂਰਜਵੰਸ਼ੀ ਦਾ ਪੂਰਾ ਹੋ ਫਿਰ ਚੰਦਰਵੰਸ਼ੀ ਦਾ ਚੱਲਦਾ ਹੈ। ਸੂਰਜਵੰਸ਼ੀ ਵਿੱਚ ਫਿਰ ਚੰਦਰਵੰਸ਼ੀ ਬਣ ਜਾਂਦੇ ਹੈ। ਸੂਰਜਵੰਸ਼ੀ ਰਾਜਧਾਨੀ ਪਾਸਟ ਹੋ ਗਈ ਡਰਾਮੇ ਨੂੰ ਵੀ ਸਮਝਣਾ ਹੈ। ਸਤਯੁਗ ਦੇ ਬਾਅਦ ਤ੍ਰੇਤਾ ਸਤੋ ਪ੍ਰਧਾਨ ਅਤੇ ਸਤੋ ਹੋ ਜਾਂਦੇ ਹੈ, ਖਾਦ ਪੈਂਦੀ ਜਾਂਦੀ ਹੈ। ਪਹਿਲੇ ਗੋਲਡਨ ਫਿਰ ਸਿਲਵਰ ਕਾਪਰ, ਹੁਣ ਤੁਹਾਡੀ ਆਤਮਾ ਵਿੱਚ ਖਾਦ ਪਈ ਹੋਈ ਹੈ। ਆਤਮਾ ਦੀ ਜੋਤੀ ਉਜਾਈ ਹੋਈ ਹੈ, ਪੱਥਰ ਬੁੱਧੀ ਬਣ ਗਏ ਹੈ। ਬਾਪ ਫਿਰ ਪਾਰਸ ਬੁੱਧੀ ਬਣਾਉਂਦੇ ਹੈ, ਕਹਿੰਦੇ ਹੈ ਹੇ ਆਤਮਾ ਚਲਦੇ ਫਿਰਦੇ ਕੋਈ ਵੀ ਕੰਮ ਕਰਦੇ ਬਾਪ ਨੂੰ ਯਾਦ ਕਰੋ, 8 ਘੰਟੇ ਤਾਂ ਪਾਂਡਵ ਗੌਰਮੈਂਟ ਨੂੰ ਮਦਦ ਕਰੋ। ਹੁਣ ਤੁਸੀਂ ਆਸੂਰੀ ਕੁਲ ਤੋਂ ਈਸ਼ਵਰੀ ਕੁਲ ਵਿੱਚ ਆਏ ਹੋ, ਫਿਰ ਜੇਕਰ ਆਸੂਰੀ ਕੁਲ ਵਿੱਚ ਗਏ ਮਤਲਬ ਉਹਨਾਂ ਨੂੰ ਯਾਦ ਕੀਤਾ ਤਾਂ ਵੀ ਕਰਮ ਵਿਨਾਸ਼ ਨਹੀਂ ਹੋਣਗੇ। ਮਿਹਨਤ ਸਾਰੀ ਇਹਨਾਂ ਵਿੱਚ ਹੈ, ਨਹੀਂ ਤਾਂ ਅੰਤ ਵਿੱਚ ਬਹੁਤ ਪਛਤਾਉਣਾ ਪਵੇਗਾ। ਪਾਪਾਂ ਦਾ ਬੋਝਾ ਰਹਿ ਜਾਂਦਾ ਹੈ ਤਾਂ ਫਿਰ ਤੁਹਾਡੇ ਲਈ ਟ੍ਰਿਬਿਊਨਲ ਬੈਠਦੀ ਹੈ, ਸਾਕਸ਼ਤਕਾਰ ਕਰਵਾਉਂਦੇ ਹੈ ਤੁਸੀਂ ਫਲਾਨੇ ਜਨਮ ਵਿੱਚ ਇਹ ਕੀਤਾ। ਕਾਸ਼ੀ ਕਲਵਟ ਵਿੱਚ ਵੀ ਸਾਕਸ਼ਤਕਾਰ ਕਰਾ ਕੇ ਸਜ਼ਾ ਦਿੰਦੇ ਹੈ, ਇੱਥੇ ਵੀ ਸਾਕਸ਼ਤਕਾਰ ਕਰਾਏ ਧਰਮਰਾਜ ਕਹਿਣਗੇ ਦੇਖੋ ਬਾਪ ਤੁਹਾਨੂੰ ਇਸ ਬ੍ਰਹਮਾ ਤਨ ਨਾਲ ਪੜ੍ਹਾਉਂਦੇ ਸੀ, ਤੁਹਾਨੂੰ ਇੰਨਾ ਸਿਖਾਇਆ ਫਿਰ ਵੀ ਤੁਸੀਂ ਇਹ ਪਾਪ ਕੀਤੇ, ਨਾ ਸਿਰਫ ਇਸ ਜਨਮ ਦੇ ਪਰ ਜਨਮ ਜਨਮਾਂਤਰ ਦੇ ਪਾਪਾਂ ਦਾ ਸਾਕਸ਼ਤਕਾਰ ਕਰਾਉਣਗੇ ਟਾਈਮ ਬਹੁਤ ਲੱਗਦਾ ਹੈ, ਜਿਵੇਂ ਕਿ ਬਹੁਤ ਜਨਮਾਂ ਤੋਂ ਸਜ਼ਾ ਖਾ ਰਿਹਾ ਹਾਂ। ਫਿਰ ਬਹੁਤ ਪਛਤਾਓਗੇ, ਰੋਣਗੇ, ਪਰ ਹੋ ਕੀ ਸਕੇਗਾ। ਇਸ ਲਈ ਪਹਿਲੇ ਤੋਂ ਦੱਸ ਦਿੰਦਾ ਹਾਂ, ਨਾ ਬਦਨਾਮ ਕੀਤਾ ਤਾਂ ਬਹੁਤ ਸਜ਼ਾ ਖਾਣੀ ਪਏਗੀ। ਇਸ ਲਈ ਬੱਚੇ ਮੁਝ ਆਪਣੇ ਸਤਿਗੁਰੂ ਦੇ ਨਿੰਦਕ ਨਾ ਬਣਨਾ, ਨਹੀਂ ਤਾਂ ਸਜ਼ਾਵਾਂ ਵੀ ਖਾ ਅਤੇ ਪਦਵੀ ਵੀ ਘੱਟ ਹੋ ਜਾਵੇਗੀ। ਤੁਹਾਡੇ ਸੱਤ ਬਾਬਾ, ਸੱਤ ਟੀਚਰ, ਸਤਿਗੁਰੂ ਇੱਕ ਹੀ ਹੈ। ਹੁਣ ਬਾਪ ਕਹਿੰਦੇ ਹੈ ਇਹ ਬ੍ਰਹਮਾ ਬੱਚਾ ਸਾਨੂੰ ਬਹੁਤ ਯਾਦ ਕਰਦਾ ਹੈ, ਗਿਆਨ ਦੀ ਧਾਰਨਾ ਕਰਦੇ ਹੈ। ਇਹ ਅਤੇ ਮੰਮਾ ਨੰਬਰ 1 ਪਾਸ ਹੋ ਫਿਰ ਲਕਸ਼ਮੀ ਨਾਰਾਇਣ ਬਣਦੇ ਹੈ, ਇਹਨਾਂ ਦੀ ਡਾਇਨੈਸਟੀ ਬਣਦੀ ਹੈ। ਜਦੋਂ ਸਭ ਪੁਰਸ਼ਾਰਥ ਕਰਦੇ ਹੈ ਤਾਂ ਅਸੀਂ ਵੀ ਮੰਮਾ ਬਾਬਾ ਦੇ ਮਿਸਲ ਪੁਰਸ਼ਾਰਥ ਕਰ ਉਹਨਾਂ ਦੇ ਤਖ਼ਤ ਦੇ ਮਾਲਕ ਬਣੀਏ, ਮਾਤ ਪਿਤਾ ਨੂੰ ਫਾਲੋ ਕਰੀਏ ਅਤੇ ਭਵਿੱਖ ਤਖ਼ਤ ਨਸ਼ੀਨ ਬਣੀਏ। ਇਹ ਰਚਿਤਾ ਅਤੇ ਰਚਨਾ ਦੀ ਨੌਲੇਜ ਕੋਈ ਜਾਣ ਨਹੀਂ ਸਕਦੇ, ਇਹ ਤਾਂ ਬੇਅੰਤ ਕਹਿ ਦਿੰਦੇ ਹੈ। ਅਸੀਂ ਨਹੀਂ ਜਾਣਦੇ ਹਾਂ, ਨਾਸਤਿਕ ਹਾਂ। ਨਾ ਜਾਣਨੇ ਦੇ ਕਾਰਨ ਹੀ ਭਾਰਤ ਵਾਸੀ ਮਤਲਬ ਸਭ ਬੱਚੇ ਦੁਖੀ ਹੋਏ ਹੈ, ਲੜਦੇ ਝਗੜਦੇ ਰਹਿੰਦੇ ਹੈ। ਪਾਣੀ ਦੇ ਲਈ, ਜ਼ਮੀਨ ਦੇ ਲਈ ਕਿਹਾ ਵੀ ਜਾਂਦਾ ਹੈ, ਇਹ ਪਾਸਟ ਜਨਮਾਂ ਦਾ ਕਰਮਾਂ ਦਾ ਫਲ ਹੈ। ਹੁਣ ਬਾਪ ਕੋਲੋਂ ਤੁਸੀਂ ਅਜਿਹੇ ਕਰਮ ਸਿੱਖਦੇ ਹੋ ਜੋ ਤੁਹਾਨੂੰ 21 ਜਨਮ ਕਦੀ ਕਰਮ ਕੁੱਟਣਾ ਨਹੀਂ ਪਵੇਗਾ, ਇਕਦਮ ਕਰਮਾਤੀਤ ਅਵਸਥਾ ਵਿੱਚ ਪਹੁੰਚਾ ਦਿੰਦੇ ਹੈ ਭਗਵਾਨ ਨੂੰ ਵਾਚ। ਹੇ ਬੱਚੇ, ਮੁਝ ਬਾਪ ਦੇ ਅਤੇ ਮੁਝ ਸਾਜਨ ਦੇ ਬਣ ਦੇ ਫਿਰ ਕਦੀ ਫਾਰਗਤੀ ਨਾ ਦੇਣਾ। ਫਾਰਗਤੀ ਦੇਣ ਦਾ ਕੋਈ ਕਦੀ ਸੰਕਲਪ ਵੀ ਨਹੀਂ ਆਉਣਾ ਚਾਹੀਦਾ, ਉੱਥੇ ਕਦੀ ਇਸਤਰੀ ਪਤੀ ਨੂੰ ਡਿਵੋਰਸ ਦੇਣ ਦਾ ਸੰਕਲਪ ਵੀ ਨਹੀਂ ਕਰੇਗੀ। ਬੱਚਾ ਕਦੀ ਬਾਪ ਨੂੰ ਫਾਰਗਤੀ ਨਹੀਂ ਦੇਵੇਗਾ। ਅੱਜ ਕੱਲ੍ਹ ਤਾਂ ਬਹੁਤ ਦਿੰਦੇ ਹੈ, ਸਤਯੁਗ ਵਿੱਚ ਕਦੀ ਫਾਰਗਤੀ ਨਹੀਂ ਦਿੰਦੇ ਹੈ, ਕਿਉਂਕਿ ਉੱਥੇ ਤੁਸੀਂ ਹੁਣ ਤੇ ਪੁਰਸ਼ਾਰਥ ਦੀ ਪਰਲਬਧ ਭੋਗਦੇ ਹੋ, ਇਸ ਲਈ ਕੋਈ ਦੁੱਖ ਦਾ ਅਤੇ ਫਾਰਗਤੀ ਦਾ ਪ੍ਰਸ਼ਨ ਹੀ ਨਹੀਂ। ਇਹ ਯਾਦ ਦੀ ਯਾਤਰਾ ਹੈ, ਪਰਮ ਪਿਤਾ ਪਰਮਾਤਮਾ ਦੇ ਕੋਲ ਜਾਣ ਦੀ ਰੂਹਾਨੀ ਯਾਤਰਾ। ਨਿਰਾਕਾਰ ਬਾਪ ਨਿਰਾਕਾਰ ਆਤਮਾ ਨਾਲ ਗੱਲ ਕਰਦੇ ਹੈ, ਇਹ ਇਸ ਮੁੱਖ ਦੁਆਰ ਹੈ ਤਾਂ ਇਸ ਗਊ ਮੁੱਖ ਹੋਇਆ ਨਾ ਵੱਡੀ ਮਾਂ ਹੈ, ਤੁਸੀਂ ਹੋ ਮੁੱਖ ਵੰਸ਼ਾਵਲੀ, ਉਹਨਾਂ ਤੋਂ ਗਿਆਨ ਰਤਨ ਨਿਕਲਦੇ ਹੈ। ਬਾਕੀ ਗਊ ਦੇ ਮੁੱਖ ਤੋਂ ਜਲ ਕਿਵੇਂ ਨਿਕਲੇਗਾ, ਬਾਬਾ ਇਸ ਮੁੱਖ ਦੁਆਰਾ ਅਵਿਨਾਸ਼ੀ ਗਿਆਨ ਰਤਨ ਦਿੰਦੇ ਹੈ। ਇੱਕ ਰਤਨ ਲੱਖਾਂ ਰੁਪਏ ਦਾ ਹੈ, ਜਿੰਨਾ ਤੁਸੀਂ ਧਾਰਨਾ ਕਰੋਗੇ ਮੁੱਖ ਹੈ ਹੀ ਮਨ ਮਨਾ ਭਵ, ਇਹ ਇੱਕ ਰਤਨ ਹੀ ਮੁੱਖ ਹੈ। ਬੇਹਦ ਦਾ ਬਾਪ ਕਹਿੰਦੇ ਹੈ ਮੈਨੂੰ ਯਾਦ ਕਰਨ ਨਾਲ ਮੈਂ ਬੇਹਦ ਸੁੱਖ ਦਾ ਵਰਸਾ ਦੇਣ ਦੇ ਲਈ ਬੰਨਿਆ ਹੋਇਆ ਹਾਂ, ਜਦੋਂ ਤੱਕ ਸਰੀਰ ਹੈ ਮੈਨੂੰ ਯਾਦ ਕਰਦੇ ਰਹੋ।
ਤਾਂ ਤੁਹਾਨੂੰ ਸਵਰਗ ਦੀ ਬਾਦਸ਼ਾਹੀ ਦੇਣਗੇ ਕਿਉਂਕਿ ਤੁਸੀਂ ਆਗਿਆਕਾਰੀ ਵਫਾਦਾਰ ਬੰਦੇ ਹੋ। ਜਿੰਨਾ ਜੋ ਯਾਦ ਵਿੱਚ ਰਹਿੰਦੇ ਹੈ ਉਨ੍ਹਾਂ ਦੁਨੀਆ ਨੂੰ ਪਵਿੱਤਰ ਬਣਾਉਂਦੇ ਹੈ, ਯਾਦ ਨਾਲ ਹੀ ਵਿਕਰਮ ਵਿਨਾਸ਼ ਹੁੰਦੇ ਹੈ। ਬੱਚਿਆਂ ਨੂੰ ਮਾਇਆ ਘੜੀ ਘੜੀ ਭੁਲਾ ਦਿੰਦੀ ਹੈ, ਇਸ ਲਈ ਖਬਰਦਾਰ ਕਰਦੇ ਹੈ, ਕਦੀ ਬਾਪ ਨੂੰ ਭੁਲਾ ਨਹੀਂ ਦੇਣਾ, ਮੈਂ ਤੁਹਾਨੂੰ ਲੈਣ ਆਇਆ ਹਾਂ। ਸਤਿਯੁਗ ਤੋਂ ਫਿਰ ਨਾਟਕ ਰਿਪੀਟ ਹੋਵੇਗਾ, ਮੈਂ ਸਤਿਯੁਗ ਦਾ ਮਾਲਕ ਨਹੀਂ ਬਣਾਂਗਾ, ਤੁਹਾਨੂੰ ਸਵਰਗ ਦੀ ਰਜਾਈ ਦੇ ਦਿੰਦਾ ਹਾਂ। ਮੈਂ ਫਿਰ ਆਧਾ ਕਲਪ ਮਾਨ ਪ੍ਰਸਤ ਅਵਸਥਾ ਵਿੱਚ ਬੈਠ ਜਾਵਾਂਗਾ, ਫਿਰ ਆਧਾ ਕਲਪ ਮੈਨੂੰ ਕੋਈ ਯਾਦ ਨਹੀਂ ਕਰਦੇ। ਦੁੱਖ ਵਿੱਚ ਸਭ ਯਾਦ ਕਰਦੇ ਹੈ, ਸੁੱਖ ਵਿੱਚ ਕਰੇ ਨਾ ਕੋਈ। ਅੱਛਾ, ਮਿੱਠੇ ਮਿੱਠੇ ਸਿੱਕੇ ਦੇ ਬੱਚਿਆਂ ਪ੍ਰਤੀ ਮਾਤਾ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਅਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਧਾਰਨਾ ਲਈ ਮੁਖਿਆ ਸਾਰ ਨੰਬਰ 1 ਪਰ 8 ਘੰਟਾ ਪਾਂਡਵ ਗਾਰਮੈਂਟ ਦੀ ਮਦਦ ਜ਼ਰੂਰ ਕਰਨੀ ਹੈ। ਯਾਦ ਵਿੱਚ ਰਹਿ ਵਿਸ਼ਵ ਨੂੰ ਪਾਵਨ ਬਣਾਉਣ ਦੀ ਸੇਵਾ ਕਰਨੀ ਹੈ। ਨੰਬਰ 2, ਕੋਈ ਵੀ ਉਲਟਾ ਕਰਮ ਕਰਦੇ ਸਤਿਗੁਰੂ ਦੀ ਨਿੰਦਾ ਨਹੀਂ ਕਰਵਾਉਣੀ ਹੈ। ਮੰਮਾ ਬਾਬਾ ਵਰਗਾ ਪੁਰਸ਼ਾਰਥ ਕਰ ਸੂਰਜ ਵੰਸ਼ੀ ਰਜਾਈ ਲੈਣੀ ਹੈ। ਵਰਦਾਨ ਹੈ ਅੱਜ ਦਾ ਦਿਵਯ ਬੁੱਧੀ ਦੇ ਬਹਾਨ ਦੁਆਰਾ ਤਿੰਨਾਂ ਲੋਕਾਂ ਦੀ ਸੈਰ ਕਰਨ ਵਾਲੇ ਗਿਆਨ ਸਵਰੂਪਮ ਵਿਦਿਆਪਤੀ ਭਵ। ਦਿਵਯ ਬੁੱਧੀ ਦੇ ਬਹਾਨ ਦੁਆਰਾ ਤਿੰਨਾਂ ਲੋਕਾਂ ਦੀ ਸੈਰ ਕਰਨ ਵਾਲੇ ਗਿਆਨ ਸਵਰੂਪ ਵਿਦਿਆਪਤੀ ਭਵ। ਆਜ ਬਾਬਾ ਆਖਦੇ ਨੇ ਦਿਵਯ ਬੁੱਧੀ ਮਤਲਬ ਹੋਲੀ ਹੰਸ ਬੁੱਧੀ, ਹੰਸ ਮਤਲਬ ਸ਼ੀਰ ਅਤੇ ਨੀਰ ਨੂੰ, ਮੋਤੀ ਅਤੇ ਪੱਥਰ ਨੂੰ ਪਹਿਚਾਣ ਮੋਤੀ ਗ੍ਰਹਿਣ ਕਰਨ ਵਾਲੇ। ਇਸ ਲਈ ਹੋਲੀ ਹੰਸ ਸੰਗਮ ਜੁਗੀ ਗਿਆਨ ਸਵਰੂਪ ਵਿਦਿਆ ਦੇਵੀ ਸਰਸਵਤੀ ਦਾ ਬਹਾਨ ਹੈ। ਤੁਸੀਂ ਸਭ ਗਿਆਨ ਸਵਰੂਪ ਹੋ, ਇਸ ਲਈ ਵਿਦਿਆਪਤੀ ਜਾਂ ਵਿਦਿਆ ਦੇਵੀ ਹੈ। ਇਹ ਬਹਾਨ ਦਿਵਯ ਬੁੱਧੀ ਦੀ ਨਿਸ਼ਾਨੀ ਹੈ। ਇਸ ਦਿਵਯ ਬੁੱਧੀ ਦੇ ਬਹਾਨ ਦੁਆਰਾ ਤੁਸੀਂ ਤਿੰਨਾਂ ਲੋਕਾਂ ਦੀ ਸੈਰ ਕਰਦੇ ਹੋ। ਇਹ ਬਹਾਨ ਸਭ ਬਹਾਨਾਂ ਤੋਂ ਤੀਵਰ ਗਤੀ ਵਾਲਾ ਹੈ। ਸਲੋਗਨ ਅੱਜ ਦਾ, ਆਪਣੀ ਸਰਵ ਸ਼ਕਤੀਆਂ ਨੂੰ ਹੋਰ ਆਤਮਾ ਦੇ ਪ੍ਰਤੀ ਬਿਲ ਕਰਨਾ ਹੀ ਸ੍ਰੇਸ਼ਟ ਸੇਵਾ ਹੈ। ਆਪਣੀ ਸਰਵ ਸ਼ਕਤੀਆਂ ਨੂੰ ਹੋਰ ਆਤਮਾਵਾਂ ਦੇ ਪ੍ਰਤੀ ਬਿਲ ਕਰਨਾ ਹੀ ਸ੍ਰੇਸ਼ਟ ਸੇਵਾ ਹੈ। ਚੰਗਾ, ਓਮ ਸ਼ਾਂਤੀ।